بسم اللہ الرحمن الرحیم الحمدللہ ذی المجد والعلا والہیبت والثناء والکبریاء والعلا خالق الارض والسماء خالق اللب والنوا مالک یوم الحشر والجزاء ما یذنوب والخطا سر اللہ المکنون در اللہ المخزون عالم ما کان و ما یکون نور اللہ فیدت والعیون ہوڑی جی سوال اللہ کر چڑھو تھوڑے گواٹی بھی نہ سنو نحمد و نستعین و نستغفر و نؤمن به و نتوکل علیه و نعوذ بالله من شرور انفسنا و من سیئات اعمالنا من یهد الله فلا مضل له و من یضلل فلا هادی له و نشهد ان لا اله الا الله اللہ پاک فرماتے ہیں گواہی دیو کلمہ پاک دی سارے میرے نال ڈیڑھ دو واری پڑھ لو لا الہ الا اللہ لا الہ اللہ لا الہ الا اللہ لا الہ لا الہ الا اللہ محمد رسول اللہ میں نکا جی آج جب قرآن مجید حفظ کرن لگا حافظہ مندین اللہ دے بلیان استاد آن ساڈے قرآن مجید حفظ کرن لگا تے میں انہاں نے کیا استاد جی کلمہ شریف دا میں نہ کی انہاں فرمایا لا الہ الا اللہ اللہ تو سوا کوئی الہ نہیں محمد اللہ دے سچے رسول ہیں میں کہ جی ہن وی ہے انہاں کہ نکا پیر ہن وی کیڑی ویلے کئی شے وی رہے محمد اس ویلے بھی ہاں اے آ کھڈا مکے والیاں پیچھے بنیاں میں کہ جی کمال والی گل ہے میں ہن پچھلی عمر آ کے نہ ایتھے تشریح کیتی ایک ہوندی ایت او دا ہوندا میں ایک ہوندی تشریح میں آ کیا لا الہ الا اللہ اللہ تو سوا کوئی الہ نہیں تو سوڑے محمد بنے کا واہ یہ تشریح ہے سارے پکا لو جنت میں باغ میں سو گئے اللہ تو سوا کوئی الہ نہیں تو سوڑے محمد بنے کا واہ نہیں اللہ پاک نو کھتری بھی بندے ہیں اللہ پاک نو یہودی نصرانی سارے بندے ہیں آ خطرناک مولوی بھی بندے ہیں اللہ تو انو سلامتیاں رکھے مجھ چل باڑ چاری نے کہہ کر مار ایڈا میرا سونا مرید ہے تو سلامت رہو انشاء اللہ خوش رہو ان ربوبیت و ملوکیت و ملک و ملک و ملک و شمس و قمر و ارض و سماوات و نشاد و سیدنا و سید ساداتنا و سید رکاتنا و سید جماعتنا و سید لطافاتنا نورنا و نور دیننا و نور دنیانا و جبیلنا و جمالنا و شفیقنا و شفقنا و کریمنا و کرمنا و امامنا و ایننا و ایننا و آیانا و ماوانا و ملجانا و ماوانا و مولانا محمدان کتنے خوش قسمت لوگ ہو جنہاں وچ ادھیا میرے سونے محمد دا نا آیا اپنے اکھی کر کے چوم کے نال لا لیا جڑے محمد دے نا نال اکھی چوم کے نال لا لے دے نوں ردیاں نظر جڑیاں میں اور 80 سال دا میرے اجے تے ہاتھ میں کوئی جی میں چھوڑا نال کولے ہیں اے اللہ دی رحمت ہو بھی دی میری اکھاں وچ ٹھیک نو ٹھیک ہے تے اے جنہ نا چومنا انہاں دی اکھ خراب بھی نہیں ہونی اے آ مولوی مسئلے کرن دین تو عمر دسے دین تشریح پے ہاتھ کیویں چومے کوئی یاد آدم علیہ السلام چومے کسی آ کے آج چومے او مولوی دے اپنے اپنے مسئلے ہوندے تے قران مجید آل مولوی گھاٹ ویندے ہیں ایتا دو دو پکا لیندے تے مولوی بن ویندے میں قران مجید دعوت ہاں اے جڑا قرآن مجید بنیا ہے اللہ پاک پروردگار عالم نے قرآن مجید جڑا بنایا اے میرے سونے نبی دیا گلاں نال بنیا ہوا قرآن مجید حضرت داؤد علیہ السلام تے کتاب اتری اللہ پاک فرمایا اتھے پئی کتاب چال ہے اتھے وجہ کے لکھوا قوم نو دسی موسیٰ کلیم اللہ تور تے کتاب پئی اپنی چال ہے یہ کچھ وجہ لکھوا قوم نو دسی عیسیٰ علیہ السلام آئے انجیل پئی الماری میں چوتھے رکھ ہے فرشتے او چال ہے جے کوئی ویل کہ قوم نو دسی میرا محمد بول میں جانو نہ کہ یا اللہ میری کتاب اللہ فرمایا تو بولی جانا میں تیرے سجنا دی گلا تیرے ابراواں دی گلا تیرے علی دی گلا تیرے حسین دی گلا تیرے کربلا والے شہیداں دی گلا تیرے امیلیاں دی گلا میں جڑا تو بولی بیٹھا میں نکی بڑا جڑا او نہ بولنا وہ بھی لے چڑنا دادے 23 سالہ زندگی وچ میرے سونے محمد رسول اللہ صلی اللہ علیہ وسلم حسنین دے نام نے پاک فاطمہ دے ابو علی دے برا جڑا جڑا قران بنیا میرے محمد دے ڈھولیا نال بنیا جڑا ڈھولے آکھ لے جنت وچ واگ ہے جنہاں نہ آکھ انہاں ٹھوک گیا
ਇਹ ਤੁਹਾਨੂੰ ਸੁਣਾਉਣਾ, ਤੁਹਾਨੂੰ ਸਾਰਿਆਂ ਜੰਨਤ ਵਿੱਚ ਕਰ ਜਾਣਾ, ਮੈਂ ਬਿਮਾਰ ਜਿਹਾ ਬੰਦਾ, ਮੈਂ ਤਾਂ ਉਹ ਗੱਲਾਂ ਕਰਨੀਆਂ ਜਿਹੜੀਆਂ ਮੌਲਵੀਆਂ ਤੇ ਆਉਂਦੀਆਂ ਗਾਏ ਨੇ। ਸੁਭਾਨ ਅੱਲਾ ਕਰੋ ਦਬ ਕੇ, ਅੱਲਾ ਪਾਕ ਪਰਵਰਦੀਗਾਰ ਆਲਮ ਫਰਮਾਉਂਦੇ ਨੇ ਕੁਰਾਨ ਬਣਾ ਛੱਡਿਆ ਇਬਰਾਹੀਮ ਅਲੈ ਸਲਾਤ ਸਲਾਮ, 2000 ਸਾਲ ਪਹਿਲਾਂ ਹੋਇਆ ਮੁਹੰਮਦ ਪਾਕ ਸੱਲਾ ਸਲਮ ਕੋਲੋਂ। ਉਸ ਵੇਲੇ ਮੁਹੰਮਦ ਪਾਕ ਸੱਲਾ ਸਲਮ ਅੱਲਾ ਪਾਕ ਕੋਲ ਹੁੰਦੇ ਹਨ, ਮੁਹੰਮਦ ਪਾਕ ਨੂੰ ਪਤਾ, ਇਬਰਾਹੀਮ ਅਲੈ ਸਲਾਮ ਨੂੰ ਪਤਾ, ਜਿਹਨਾਂ ਦਾ ਨਾਂ ਹੈ ਅੱਲਾਹ ਮਸੱਲੇ ਅਲਾ ਮੁਹੰਮਦ, ਰਾਮ ਤਾਂ ਬੇਸੋਹਣੇ ਮੁਹੰਮਦ ਤੇ ਵਾਲਾ ਆਲੇ ਮੁਹੰਮਦ ਤੇ ਮੁਹੰਮਦ ਦੀ ਆਲ ਤੇ ਇਹਦੋ ਚੇਰ ਹੋ ਜਾਵੇ ਆ ਜਿਹੜੇ ਮੈਂ 5 ਮਿੰਟ ਕਰਨੇ ਨੇ ਮੁੜ ਤੇ ਇੰਨੇ ਨਸੀਬ ਹੋਣੇ, ਮੈਂ ਤੇਰੇ ਸੱਚੀ ਪੈ ਦੱਸਦਾ ਕਮਾ ਸੱਲੇ ਦਾ ਅਲਾ ਇਬਰਾਹੀਮ ਵਾਲਾ ਆਲੇ ਰਾਮ ਤਾਂ ਬੇਸੋਹਣੇ ਮੁਹੰਮਦ ਤੇ ਮੁਹੰਮਦ ਦੀ ਆਲ ਤੇ ਇਹ ਰਾਮ ਤਾਂ ਬੇ ਜਿਵੇਂ ਇਬਰਾਹੀਮ ਅਲੈ ਸਲਾਮ ਦੀ ਇਬਰਾਹੀਮ ਦੀ ਔਲਾਦ ਤੇ ਭੇਜੇ। ਇੱਕ ਸਾਡਾ ਮੌਲਵੀ ਆ ਉੱਥੇ ਕਿਤੇ ਗੁਜਰ ਵਾਲੇ ਬਾਅਦ ਪਿਆ ਕਰਦਾ, ਤੂੰ ਆਖ ਬੇਟਾ ਜਿਹੜੇ ਮੁਹੰਮਦ ਦੇ ਆਹ ਨਖਰੇ ਵਾਲੇ ਉਹ ਨਕਲਮਾ ਜਿਹੜੇ ਕੋਈ ਨਾ ਪੜਿਆ, ਜੱਟ ਖੁਲਖਲੀ ਵਾਲੇ ਸੁਣਦੇ ਪਏ ਉਹਨਾਂ ਨੇ ਸੁਣ ਲਿਆ, ਉਹਨਾਂ ਕਿ ਮੌਲਵੀ ਤੇਰੀ ਭੈਣ ਨੂੰ ਇੱਥੇ ਕੀਤਾ ਸਾਲ ਜਲ ਲੈ ਇੱਕ ਵਾਰੀ ਤੇ ਤੁਸੀਂ ਪੁੱਛ ਲਈ ਉਸ ਕਿਤੇ ਮਸਲਾ ਕੀਤਾ ਨਾ ਮੈਂ ਮੁਹੰਮਦ ਦੇ ਅਬਦੁੱਲਾ ਔਰ ਅਬਦੁਲ ਆਲਮ ਔਰ ਕੁਰਾਨ ਕੋਈ ਨਾ ਪੜੇ, ਇਹੋ ਜਿਹੀ ਮੌਲਵੀ ਗੱਲ ਕਰਦੇ। ਉਹ ਨਫਾ ਦਿਲਿਆ ਗੱਡੀ ਤੋਂ ਉਹਨਾਂ ਲਾ ਲਿਆ ਟੇਪ ਉਹਨਾਂ ਦੇ ਕੋਲ ਆਈ, ਉਹਨਾਂ ਭਰੀ ਹੋ ਸਕਿਆ ਮੈਂ ਡੂਮ ਕੂੜ ਮਾਰ ਬੈਠਾ। ਉਹ ਤਾਂ ਉਹ ਲੋ ਜਿਹੜੇ ਇਬਰਾਹੀਮ ਅਲੈ ਸਲਾਮ ਦੇ ਪੁੱਤਰ ਨੂੰ ਜਿਹਨਾਂ ਨੇ ਅੱਲਾ ਪਾਕ ਫਰਮਾਇਆ ਕਮਾ ਸੱਲੇ ਤਾਂ ਅਲਾ ਇਬਰਾਹੀਮ ਵਾਲ ਆਲ ਇਬਰਾਹੀਮ, ਇਹ ਜੀ ਰਾਮ ਤਾਂ ਬੇਜ ਮੁਹੰਮਦ ਦੀ ਆਲ ਤੇ ਜੀ ਇਬਰਾਹੀਮ ਦੀ ਔਲਾਦ ਤੇ ਬਣ ਜਿਹੜਾ ਅਬੂ ਤਾਲਬ ਜੀ ਨੇ ਮੇਰੇ ਮੁਹੰਮਦ ਨੂੰ ਚਾਈ ਰੱਖਿਆ ਇਬਾਨ ਦੇ ਕੋਲ ਆਈ, ਉਹ ਮੈਂ ਨਹੀਂ ਦੱਸ ਰਹੀ ਅੱਗੋਂ ਉਹਨਾਂ ਕਿਹਾ ਕਾਫਰਾਂ ਰੱਖਿਆ ਉਹਨਾਂ ਕਿ ਜਿਹੜਾ ਮੇਰੇ ਛੋਰੇ ਨਾਲ ਲਿਆ ਮੈਂ ਉਸ ਤੋਂ ਪੁੱਛ ਸਕਿਆ, ਇਹ ਗੱਲ ਨਾ ਇਹ ਗੱਲ ਇਹਦਾ ਵੀ ਕੋਈ ਪਿਆਰਾ ਬੰਦਾ ਆਇਆ ਅਲੀ ਦਾ ਪਿਓ ਜੀ ਨੇ ਪਾਲਿਆ ਸੋਹਣੇ ਮੁਹੰਮਦ ਨੂੰ। ਅੱਛਾ ਇਹ ਤਾਂ ਗੱਲ ਹੋ ਗਈ, ਉਹ ਇਬਰਾਹੀਮ ਅਲੈਹ ਸਲਾਮ ਅੱਲਾ ਦੇ ਕੁਰਾਨ ਵਿੱਚ ਆਖਿਆ ਅੱਲਾ ਪਾਕ ਨੂੰ ਗੱਲ ਪਸੰਦ ਆ ਗਈ, ਇਬਰਾਹੀਮ ਅਲੈਹ ਸਲਾਮ ਫਰਮਾਇਆ ਰੱਬਨਾ, ਇਹ ਹੁਣ ਕੁਰਾਨ ਪਾਕ ਦੀ ਆਇਤ, ਰੱਬਨਾ ਹਬ ਲਨਾ ਮਿਨ ਅਜ਼ਵਾਜਨਾ ਵਾ ਜ਼ੁਰਰੀਆਤਨਾ ਕੁਰਰਤ ਆਯੁਨਿਨ ਵਜਅਲਨਾ ਲਿਲ ਮੁਤਤਕੀਨਾ ਇਮਾਮਾ, ਇਹ ਕੁਰਾਨ ਪਾਕ ਦੀ ਆਇਤ ਹੈ। ਮੇਰੇ ਰੱਬਾ ਸੁਣਦਾ ਪਿਆ, ਅੱਲਾ ਪਾਕ ਫਰਮਾਇਆ ਤੇਰੀ ਨਹੀਂ ਸੁਣੀ ਮੇਰੇ ਸੋਹਣੇ ਰੱਬਾ, ਹਬਲ ਨਾ ਮਿਨ ਅਸਵਾਜ ਨਾ ਵਜ਼ੁਰੀਆ ਤੇ ਨਾ, ਜਿਹੜਾ ਸੋਹਣਾ ਮੁਹੰਮਦ ਆਉਣਾ ਨਾ ਉਹਦੀਆਂ ਬੀਵੀਆਂ ਤੇ ਉਹਦੇ ਬੱਚੇ, ਅਸਵਾਜ ਉਹਦੀਆਂ ਸਵਾਣੀਆਂ ਤੇ ਜ਼ੁਰੀਅਤ ਉਹਦੀ ਔਲਾਦ, ਮੇਰੇ ਮੁਹੰਮਦ ਦੇ ਬੀਵੀਆਂ ਤੇ ਬੱਚੇ, ਕੁਰਾ ਤਾਯੁਨ ਉਹਨਾਂ ਨੇ ਮੇਰੀਆਂ ਅੱਖਾਂ ਦੀ ਛੱਡ ਦੇਣ, ਕੁਰਾ ਆਉਂਦਾ ਕੋਰਾ ਆਈਨ ਉਹਦੀਆਂ ਲੱਖੀ, ਉਹਨਾਂ ਨੇ ਮੇਰੀਆਂ ਉਹਨਾਂ ਨੇ ਮੇਰੀਆਂ ਉਹਨਾਂ ਨੇ ਮੇਰੀਆਂ ਅੱਖੀਂ ਦੇ ਜਿਹੜੀ ਰੋਸ਼ਨੀਆਂ ਨੇ ਸਾਰੀਆਂ ਨਸੀਬ ਫਰਮਾਏ, ਸਰਦਾਰ ਬਣਾਏ। ਮੈਂ ਨਿਕਾੜੀ ਆਪਣੀ ਮੁਨੀਦਾਸਾਈ ਕੋਲ ਆ ਜਿਹੜੀ ਆਉਣ ਵਾਲ ਰਖਾਏ ਉਹਨਾਂ ਦੀ ਆ ਰਹੀ ਹੈ, ਇਹ ਮੈਂ ਮੁਨੀਦਾਸ ਜਿਹੜੀ ਮਸੀਤੀ ਵਿੱਚ ਬਹਿਣਾ ਨੂੰ ਉਹਨਾਂ ਮਹੀਨਾ ਕਹਿਣਾ ਬਾਬਾ ਜੀ ਜਮਾਤ ਕਰਾ, ਮੈਂ ਆਖਣਾ ਮੇਰੀ ਦਾੜੀ ਕਾਇਰੀ ਉਹਨਾਂ ਦੇ ਸਹੀ ਹੁੰਦਾ ਹੈ, ਨਾਲੇ ਹਾਫਜ਼ ਕੁਰਾਨ ਮਜੀਦ ਦਾ ਨਾਲੇ ਸਹੀ ਹੁੰਦੇ ਆ ਦਾੜੀ ਬਾਬੇ ਚੜ੍ਹ ਕਰਾਈ ਰਸਮੀ ਸ਼ਾਹ ਕਸਰ ਤੇਰੇ ਨਾਲ ਹੀ ਪਿਆਰ, ਉਹਨਾਂ ਮੌਲਵੀਆਂ ਪਿੱਛੇ ਖੜੋਰਾ ਉਹਨਾਂ ਕਹਿ ਖੁਲਾ ਦੀ ਕਸਮ ਸੈਯਦ ਇਲਮ ਜਾਣਨੇ ਵਾਲਾ ਹੋਵੇ ਉਹਦੇ ਜਿਹੜੇ ਪਿੱਛੇ ਖੜੇ ਉਹਨੂੰ ਆਪ ਜਮਾਤ ਕਰੇ, ਉਹਨਾਂ ਦੀ ਜਮਾਤ ਹੀ ਨਹੀਂ ਹੁੰਦੀ ਸਰਦਾਰ ਅੱਗੇ ਨਾ ਖੜੋਵੇ, ਇਹ ਅੱਲਾ ਪਾਕ ਕੀ ਆਖਿਆ ਵਜਅਲਨਾ ਲਿਲ ਮੁਤਤਕੀਨ ਇਮਾਮਾ, ਮੇਰੇ ਸੋਹਣੇ ਹੁਸੈਨ ਨੂੰ ਤੇ ਅਲੀ ਦੇ ਲਾਲਾ ਨੂੰ ਦੁਨੀਆ ਦਾ ਬਾਦਸ਼ਾਹ ਬਣਾ ਚ ਬਣੇ ਕੋਈ ਨਾ ਬਾਦਸ਼ਾਹ, ਇਸ ਵਾਸਤੇ ਮੇਰਾ ਚੰਨ ਇਹ ਮੇਰੇ ਸੋਹਣੇ ਨਬੀ ਦੀ ਠੰਡਕੇ ਇਹ ਅੱਖਾਂ ਆਪਣੀਆਂ ਚੁੰਮ ਲਈਏ ਤੇ ਜੰਨਤ ਲਾ ਪੈਂਦੀ ਅੱਲਾ ਪਾਕ ਦਿੰਦਾ। ਲੈ ਹੁਣ ਮੈਂ ਪਤਾ ਨਹੀਂ ਅੱਧਾ ਤੁਹਾਨੂੰ ਕੀ ਪਿਆਸ, ਜੇ ਕੁਝ ਵੀ ਅੱਧਾ ਪਿਆਸ ਨਾ ਅੱਲਾ ਮਖ ਫਿਰ ਲਿਆਈਏ ਨਾ ਵੋ ਮਈਤ ਨਾ ਨਾਇਤ, ਇਧਰ ਇਹ ਕੀ ਹੈ ਹੁਣ ਮੈਂ ਕੀ ਪਿਆ ਦੱਸ ਤੁਹਾਨੂੰ, ਹੁਣ ਮੈਂ ਤੁਹਾਡੇ ਨਾਲ ਜਿਹੜੀ ਗੱਲ ਪਿਆ ਕਰੇ ਨਾ ਰੱਬ ਨਾਮ ਲੈਣਾ ਮਿਲੇ ਸਵਾਜ ਨਾ ਵਜ਼ੂਰੀਅਤ ਨਾ, ਹੁਣ ਮੈਂ ਤੁਹਾਨੂੰ ਗੱਲ ਲਿਖੀ ਜੀ ਸੁਣਾਊਂ, ਅੱਲਾ ਪਾਕ ਨੂੰ ਇਹ ਦੁਨੀਆ ਬੜੀ ਪਿਆਰੀ ਹੈ ਲੇਕਿਨ ਇਸ ਦੁਨੀਆ ਦਾ ਜਿਹੜਾ ਪਿਆਰ ਹੈ ਨਾ ਉਹ ਮੇਰੇ ਮੁਹੰਮਦ ਪਾਕ ਦੀ ਆਲ ਨਾਲ ਪਿਆਰ ਨਾਲ ਪਿਆਰ ਜੋੜ ਗਿਆ, ਜੇ ਤੁਸੀਂ ਮੁਹੰਮਦ ਅਤੇ ਉਸਦੀ ਆਲ ਨਾਲ ਪਿਆਰ ਕਰਦੇ ਹੋ ਤੁਸੀਂ ਕਤਈ ਜਾਂਦੇ ਹੋ,
ਭਾਵੇਂ ਤੁਹਾਡੀਆਂ ਗਲਤੀਆਂ ਜਿਹੜੀਆਂ ਜਿਹੜੀਆਂ ਹੋਣ ਅੱਲਾਹ ਪਾਕ ਮਾਫ਼ ਫਰਮਾ ਦੇਣੀਆਂ। ਐਡੀ ਐਡੀ ਹੋਵੇ ਦਾੜੀ, ਐਡੀ ਐਡੀ ਅਤੇ ਮੇਰੇ ਮੁਹੰਮਦ ਨਾਲ ਅਤੇ ਦਿਆਲ ਨਾਲ ਪਿਆਰ ਕੋਈ ਨਾ ਹੋਵੇ, ਰੜੀਆਂ ਨਿਕਲ ਗਏ, ਕਿਸੇ ਜੰਨਤ ਵਿੱਚ ਨਹੀਂ ਬਹਿਣਦੇ। ਮੇਰੇ ਮੁਹੰਮਦ ਦਾ ਇੱਥੇ ਦਰਬਾਰ ਲੱਗੋ ਹੋਣਾ ਕਿਆਮਤ ਵਾਲੇ ਦਿਹਾੜੇ, ਸਾਰਿਆਂ ਬੰਦਿਆਂ ਉੱਤੇ ਬਹਿਣਾ ਅਤੇ ਬੰਦਿਆਂ ਪੁੱਛਣਾ ਕੌਣ ਸਿਫਾਰਿਸ਼ੀ ਜਿਸ ਜੰਨਤ ਵਿੱਚ ਲੈ ਬਹਿਣਾ। ਹਰ ਕੌਮ ਨੇ ਆਪਣੇ ਆਪਣੇ ਨਬੀ ਨੂੰ ਮਿਲਣਾ, ਕੌਮ ਦੇ ਆਮ ਨਬੀਆਂ ਕੀ ਆਗਣਾ ਹੈ, ਉਹ ਲੱਗਣਾ ਜਿਹੜੇ ਸੂਰ ਦੇ ਸੂਰ ਤੁਸੀਂ ਆਓ ਹੁਣ ਦੋ ਜਾਓ ਕਾਈ ਵਾਹ ਨੇ ਸਾਡੀ ਅਖੀਰ ਚੱਲਦਿਆਂ ਚੱਲਦਿਆਂ ਸੋਹਣੇ ਮੁਹੰਮਦ ਕੋਲ ਲੱਗਣਾ, ਮੈਨੂੰ ਨਾ ਫਰਿਸ਼ਤਿਆਂ ਰੱਸਾ ਕਿਤੇ ਹੋ ਨਾ ਹੀ ਉਹ ਲਈ ਪਈ ਤੇ ਉਹਨੇ ਦੋਸਤ ਕਾਲ ਪੇ ਗਲਤੀਆਂ ਕਰਦਾ ਆਏ ਵੇਖ ਕਿੱਡਾ ਸਬਾਬ ਬਣੀ ਇਹਨਾਂ ਦੀ ਬੇਅਦਬੀ ਨਾ ਕਰੀ ਆਏ ਨਾਲ ਕੋਲ ਰੱਖ ਲੈ ਓਏ ਬੜੇ ਕਰਮ ਵਾਲੇ ਹੁੰਦੇ ਨੇ ਹੇਠ ਰੱਖ ਲੈ। ਮੈਂ ਤੁਹਾਨੂੰ ਕਿਹਾ ਪਿਆ ਤਾਂ ਰਸੂਲ ਪਾਕ ਸੱਲੱਲਾਹੁ ਅਲੈਹਿ ਵਸੱਲਮ ਦੇ ਕੋਲੋਂ ਲੱਗਣ ਲੱਗਣਾ ਨਾ ਅਤੇ ਉਹ ਲੱਗਣਾ ਇਹ ਮਸਕੀਨ ਨੂੰ ਛੱਡ ਦਿਓ ਇਹ ਮੇਰਾ ਨਾਥ ਖਾਨ ਹੈ। ਫਰਿਸ਼ਤਿਆਂ ਨੂੰ ਪਤਾ ਕੀ ਆਗਣਾ, ਫਰਿਸ਼ਤੇ ਆਗਣਾ ਸੋਹਣਾ ਮੁਹੰਮਦ ਜੀ ਤੁਸੀਂ ਵੀ ਬੜੇ ਚੰਗੇ ਹੋ, ਪਰ ਜਿਹੜੇ ਉਦੋਂ ਸਕਦੇ ਦਰਵਾਜ਼ੇ ਨੂੰ ਨਾ ਕੇ ਫਰਿਸ਼ਤੇ ਖੜੇ ਹੋਣ ਬੜੇ ਡਾਢੇ, ਉਹ ਲੈਂਦੇ ਨਿਸਾਬ, ਉਹ ਹਿਸਾਬ ਕਿਤਾਬ ਨਾ ਆਵੇ ਤਾਂ ਉਹ ਥੱਕਾ ਦੇ ਛੱਡੇ ਦੇ ਦੋਸਤ ਕਵੇ। ਮੇਰੇ ਮੁਹੰਮਦ ਫਰਮਾਇਆ ਉਹਦੇ ਡਾਢੇ ਵੱਲ ਨਾ ਜਾਓ, ਨਾ ਡਾਢੇ ਵੱਲ ਨਾ ਜਾਓ, ਕਿਤੇ ਜਾ ਵੀ ਉਹ ਲਾ ਕੇ ਆ ਕੇ ਵੀ ਸਲਾਤ ਆ ਪੰਦਰਵਾਂ ਸਿਪਾਰਾ ਆ ਕੇ ਵੀ ਸਲਾਤ ਆ ਲੇ ਦੁਲੂ ਕੀ ਸ਼ਮਸ ਇਲਾ ਵਸਕਿ ਲੈਲ ਵ ਕੁਰਾਨ ਅਲ ਫਜਰ ਇਨਨਾ ਕੁਰਾਨ ਅਲ ਫਜਰ ਕਾਨ ਮਸ਼ੂਦਾ ਵਮਿਨ ਅਲ ਲੈਲ ਫਤਹਜਤ ਬੀ ਨਾਫਿਲਤ ਲਕ ਅਸਾਂ ਯਬਸ ਕਰਬੁਕਾ ਮਕਾਮ ਮਹਮੂਦਾ। ਅੱਲਾ ਪਾਕ ਫਰਮਾਇਆ ਜਿਹੜਾ ਮੇਰਾ ਅੱਲਾ ਘਰ ਬਣਾਇਆ ਵਾ ਨਾ ਮਕਾਮ ਹੁੰਦਾ, ਮਕਾਮ ਮਕਾਮ ਕਿਹੜਾ ਮਹਮੂਦ ਦਾ, ਮਹਮੂਦ ਮੇਰੇ ਮੁਹੰਮਦ ਦਾ ਨਾਂ ਹੈ। ਅੱਲਾ ਪਾਕ ਲਿਖਵਾ ਜਿਹੜਾ ਮੁਹੰਮਦ ਵਾਲਾ ਗਾ ਰਹੇ ਉਹ ਲੱਗਣਾ ਜਿਹੜਾ ਮੇਰੇ ਵਾਲਾ ਗਾ ਰਹੇ ਉਹਦੇ ਵਿੱਚ ਲੈ ਜਾ ਜੀ, ਉੱਥੇ ਹਿਸਾਬ ਕਿਤਾਬ ਕੋਈ ਨਹੀਂ, ਉਹ ਲੱਗ ਉੱਥੇ ਫਰਿਸ਼ਤੇ ਹੀ ਕੋਈ ਨਹੀਂ, ਜਿਸ ਮੇਰੇ ਬੂਏ ਕੇ ਵਾਂਗ ਬਣਾ ਉਹ ਜਿੰਨੇ ਦੇ ਸਿੱਧਿਆ ਵਾਂਗ ਬਣਾ ਉੱਥੇ ਪੁੱਛਣ ਵਾਲਾ ਕੋਈ ਨਹੀਂ, ਮੇਰਾ ਆਪਣਾ ਬੂਆ ਮੁਹੰਮਦ ਪਾਕ ਇਹ ਗਾ ਰਹੇ ਮੇਰੇ ਮੁਹੰਮਦ ਵਾਲਿਆਂ ਦੀ। ਹੁਣ ਮੈਂ ਤੁਹਾਨੂੰ ਨਿੱਕੀ ਜੀ ਗੱਲ ਸੁਣਾਵਾਂ, ਮੁਹੰਮਦ ਪਾਕ ਜਿਹੜਾ ਘਰਾਨਾ ਬਣਾਇਆ ਨਾ ਆਪਣਾ, ਅੱਲਾ ਪਾਕ ਪਰਵਰਦਿਗਾਰਿਆਂ ਨੇ ਫਰਮਾਇਆ ਇੰਨਾ ਮਾ ਯੁਰੀਦੁਲਾਹ ਲਯੂਜ਼ਬਾ ਅਨਕੁਮ ਰਿਸ ਅਹਲਲ ਬੈਤ ਵਯੁਤਹਿਰਕੁਮ ਤਤੀਰਾ। ਅੱਲਾ ਫਰਮਾਇਆ ਮੇਰਾ ਮੁਹੰਮਦ ਤੇਨੇ ਗੁਰ ਦੀ ਗੱਲ ਦੱਸਾਂ ਯਾ ਅੱਲਾ ਦੱਸ, ਅੱਲਾ ਫਰਮਾਇਆ ਪੱਕੀ ਗੱਲ ਇਹ ਜਿਹੜਾ ਤੇਰਾ ਘਰਾਨਾ ਬਣਾਇਆ ਇਹਨਾਂ ਦੇ ਨੇੜੇ ਪਲੀਤੀ ਆਉਣੀ ਨਹੀਂ। ਇਨਮਾ ਯੁਰੀਦੁਲਾਹ ਲਯੂਜ਼ਬਾ ਅਨਕੁਮ ਰਿਸ ਰਿਸ ਪਲੀਤੀ ਹੁੰਦੀ, ਅੱਲਾ ਕਰੀਮ ਨੇ ਫਰਮਾਇਆ ਅਨਕੁਮ ਰਿਸ ਇਹਨਾਂ ਦੇ ਨੇੜੇ ਪਲੀਤੀ ਨਹੀਂ ਆਉਣ ਦਿੱਤੀ। ਇਹ ਅਹਲ ਬੈਤ ਜਿਹੜੇ ਆਪਾਂ ਤੇਰੇ ਕੋਲ ਸੁਣਦੇ ਨੇ ਪਾਕ ਨੂੰ ਹੁਆ ਯੁਤਹਿਰਕੁਮ ਤਤੀਰਾ ਇਹਨਾਂ ਨੇ ਇੰਝ ਪਾਕ ਕੀਤਾ ਜਿਵੇਂ ਪਾਕ ਕਰਨੇ ਦਾ ਹੱਕ ਹੁੰਦਾ, ਇਹ ਇੰਝ ਪਾਕ ਨੂੰ ਮੇਰਾ ਨਬੀ ਪਾਕ ਮੇਰਾ ਹੁਸੈਨ ਪਾਕ ਕਮਲੀ ਵਾਲੇ ਮੈਂ ਕੁਰਬਾਂ ਤੇਰੀ ਯਾਦ ਤੋਂ ਆ ਕੇ ਜੋ ਬੇਕਰਾਰਾਂ ਦੇ ਕੰਮ ਆ ਗਈ, ਐਸੀ ਬਾਗੇ ਮਦੀਨਾ ਝੂਟੀ ਮੈਂ ਕਈਆਂ ਦੁਖੀਆਂ ਬਿਮਾਰਾਂ ਦੇ ਕੰਮ ਆ ਗਈ, ਲੈਣ ਖੁਸ਼ਬੂ ਸੁਲਫੇ ਹਬੀਬੇ ਖੁਦਾ ਆਈ ਜੰਨਤ ਦੇ ਵਿੱਚੋਂ ਸੀ ਬਾਦੇ ਸਭਾ ਛੂ ਕੇ ਲੱਗੀ ਜਦੋਂ ਗੈਸੂ ਮੁਸਤਫਾ ਜਾਂਦੀ ਜਾਂਦੀ ਬਾਰਾਂ ਦੇ ਕੰਮ ਆ ਗਈ। ਸ਼ਾਨ ਸਦੀਕ ਫਾਰੂਕ ਦਾ ਕੀ ਦੱਸਾਂ, ਕੀਤਾ ਅੱਲਾ ਨੇ ਉਹਨਾਂ ਦਾ ਉੱਚਾ ਮਕਾਂ ਸਬਜ਼ ਗੁੰਮਤ ਦੇ ਅੰਦਰ ਜੋ ਬਚਦੀ ਸੀ ਥਾਂ ਕਮਲੀ ਵਾਲੇ ਦੇ ਯਾਰਾਂ ਦੇ ਕੰਮ ਆ ਗਈ। ਸੈਮ ਅਮਲਾਂ ਦੇ ਵੱਲੋਂ ਸੀ ਆਉਂਦੀ ਸ਼ਰਮ, ਰੱਖ ਲਿਆ ਕਮਲੀ ਵਾਲੇ ਨੇ ਸਾਡਾ ਪਰਮ ਦੇ ਕਿਆਮਤ ਸੋਹਣੇ ਦੀ ਨਜ਼ਰੇ ਕਰਮ ਸਾਡੇ ਜੇ ਐਬਕਾਰਾਂ ਦੇ ਕੰਮ ਆ ਗਈ। ਜਿਹੜੇ ਸੋਹਣੇ ਦੀ ਨਜ਼ਰੇ ਕਰਮ ਉਹਨਾਂ ਤੇ ਆਉਂਦੀ ਜਿਹਨਾਂ ਦੇ ਸੋਹਣੇ ਆ ਨਾਤਾਂ ਵਾਲੇ ਚਿੱਟੇ ਮੂੰਹ ਹੋਣ ਤੇ ਉਹ ਪਾਸ ਹੋਵੇ। ਮੈਂ ਅੱਜ ਕੱਲ੍ਹ ਨਾ ਆਪਣੇ ਸਾਰੇ ਇਲਾਕੇ ਵਿੱਚ ਨਾ ਸਭ ਦੇ ਜਿਹਨਾਂ 'ਚ ਮੈਂ ਪੜ੍ਹੇ ਪੜ੍ਹਾਉਣੇ ਉਹਦੇ ਜਿਹਨਾਂ 'ਚ ਬੇਈਮਾਨਾਂ ਦੇ ਕਿਹੜੇ ਪੜ੍ਹਾਉਣੇ, ਜਿੰਨਾ ਬਾਬਿਆਂ ਮੇਰੇ ਕੋਲ ਆਉਣਾ ਨਾ ਆਪਣੀਆਂ ਮੁੱਛਾਂ ਦਾੜੀ ਨਵਾੜ ਚਾੜ ਕੇ ਉਹ ਲੱਗਣਾ ਬਾਬਾ ਜੀ ਅਸਾਂ ਮਰਨਾ ਮਹੀਨਾ ਦਿਨ ਸਾਡਾ ਜਨਾਜ਼ਾ ਕਰਾਏ। ਮੈਂ ਹਰ ਰੋਜ਼ ਇੱਕ ਦੋ ਜਨਾਜ਼ੇ ਪੜ੍ਹਾਈਨਾ, ਉਹ ਗੱਡੀ ਕੇ ਲੈਂਦੇ ਨੇ ਬਾਬਿਆਂ ਮੱਤ ਦਿੱਤੀ ਹੁੰਦੀ ਉਹ ਸਾਡਾ ਜਨਾਜ਼ਾ ਪੜ੍ਹਾਏ, ਲਾਹੌਰ ਪਿਸ਼ੌਰ ਫੈਸਲਾਬਾਦ ਤਾਈਂ ਜਨਾਜ਼ੇ ਪੜ੍ਹੀਂਦੇ ਨੇ। ਮੈਂ ਕੋ ਪਤਾ ਕੀ ਕਰਦਾ, ਮੈਂ ਜੇ ਉੱਥੇ ਬਹਿਣਾ ਦੋ ਤਰੇ ਹਜ਼ਾਰ ਬੰਦਾ ਅੱਗੇ ਖੜਾ ਹੁੰਦਾ, ਬਿਹੜੇ ਚੰਗੇ ਬਾਬੀ ਸ਼ਾਬੀ ਸਾਰੇ ਆ ਵੇਂਦੇ ਨੇ ਉੱਥੇ, ਹੈ ਲੱਜੋ ਖੁਲਜੋ ਆ ਵੇਂਦੇ ਨੇ ਬਾਈ ਜਨਾਜ਼ਾ ਪਾੜੇ ਵੀ ਸਵਾਬ ਨਹੀਂ ਸੀ ਗਿਆ, ਉਹ ਆ ਵੇਂਦੇ ਨੇ। ਮੈਂ ਉਹਨਾਂ ਨਾਲ ਦਾ ਅਸਲਾਮ ਵਾਲੇਕੁਮ, ਉਹ ਆ ਦਿਨ ਵਾਲੇਕੁਮ ਸਲਾਮ, ਉਹ ਕੀ ਆ ਦਿਨ ਵਾਲੇਕੁਮ ਸਲਾਮ। ਮੈਂ ਆਦਾ ਮੇਰੇ ਚਾਨ ਵਰਗਿਆਂ ਬੱਚਿਓ ਸਾਰੇ ਬਹਿ ਜਾਓ, ਮੈਂ ਤੁਹਾਨੂੰ ਦੁਨੀਆਂ ਦਾ ਅਸਲਾਮ
ਉਹ ਜੀ ਸਾਰੇ ਬਹਿ ਜਾਂਦੇ ਨੇ ਪਿੱਛੇ 15-16 ਬੰਦੇ ਜਿਹੜੇ ਨੇ ਬੜੀਆਂ ਬੜੀਆਂ ਦਾੜੀਆਂ ਵਾਲੇ ਉਹ ਖੜੇ ਕੀ ਕਰਦੇ ਨੇ ਉਹ ਖੜੇ ਰਹਿੰਦੇ ਨੇ ਮਾਇਆ ਦਾ ਪਹਿਲੀ ਕਿਉਂ ਨਹੀਂ ਬੈਠੀ ਉਹ ਨਾ ਕਿਹਾ ਪੀਰ ਜੀ ਤੂੰ ਕਿਸ ਬਾਗ ਦੀ ਬੋਲੀ ਹੈ ਮੁਹੰਮਦ ਨੂੰ ਨਹੀਂ ਮੰਨਦੇ ਤਾਂ ਇਹਨੂੰ ਕੀ ਮੰਨਣਾ ਮੇਰੀਆਂ ਸੁਣ ਲਓ ਅੱਲਾ ਪਾਕ ਪਰਵਰਦਿਗਾਰ ਆਲਮ ਫਰਮਾਉਂਦੇ ਨੇ ਸੁਬਾਨ ਅੱਲਾ ਉਮਾ ਬਾਬੇ ਅਮਦੇ ਕਾ ਤਬਾਰਕ ਸੁਮੁਕਾ ਵਜਲਾ ਸਲਾਹ ਵਲਾ ਇਲਾ ਗੈਰੋ ਪਾ ਕੇ ਮੇਰਾ ਰੱਬ ਜੀ ਦੀਆਂ ਸਾਰੀਆਂ ਸ਼ਾਨਾਂ ਅੱਲਾ ਅਕਬਰ ਅੱਲਾ ਅਕਬਰ ਅੱਲਾ ਮੁਸੱਲਰਾ ਮੁਹੰਮਦ ਸੋਹਣਾ ਮੁਹੰਮਦ ਇੱਥੇ ਵਿਰਾਮ ਤੋਂ ਤੇਰੀ ਆਲ ਔਲਾਦ ਤੇ ਵਿਰਾਮ ਤੋਂ ਮੁੜ ਕੋ ਅਕੀਦਾ ਅੱਲਾ ਮਗਫਿਰ ਲਈਏ ਨਾ ਯਾ ਅੱਲਾ ਬਖਸ਼ੀਏ ਨੂੰ ਸਾਰਿਆਂ ਜਿਉਂਦਿਆਂ ਵਾ ਮਈਤ ਨਾ ਸਾਡੇ ਮੋਇਆਂ ਨੂੰ ਵੀ ਬਖਸ਼ਦੇ ਵਾ ਸ਼ਾਇਦ ਨਾ ਜਿਹੜੇ ਆਖੜੇ ਸਾਨੂੰ ਵੀ ਬਖਸ਼ਦੇ ਵਾ ਗਾਇਬ ਨਾ ਜਿਹੜੇ ਘਰ ਪੱਠੇ ਕਰਦੇ ਤੇ ਵਜ਼ਾ ਕਰੇ ਨਾ ਸਨ ਸਾਰਿਆਂ ਮਰਦਾਂ ਨੂੰ ਮਗਦੇ ਉਹਨ ਸਾਨਾ ਸਾਡੀਆਂ ਸਵਾਣੀਆਂ ਨੂੰ ਮਗਦੇ ਸਾਡੀਆਂ ਨਿੱਕੀਆਂ ਨੂੰ ਵੀ ਮਗਦੇ ਸਾਡੀਆਂ ਵੱਡਿਆਂ ਨੂੰ ਵੀ ਮਗਦੇ ਸਾਡੀਆਂ ਬਾਬੇ ਦਾਦਿਆਂ ਸਾਰਿਆਂ ਨੂੰ ਮਗਦੇ ਅੱਲਾਹ ਮਮਨ ਨਖਿਆ ਤੂੰ ਮਿਨਾ ਫਖਜ਼ੀ ਲਾਲ ਇਸਲਾਮ ਯਾ ਅੱਲਾ ਜੀ ਨਾ ਪੜਿਆ ਲਾ ਇਲਾਹ ਇਲੱਲਾ ਸਾਰੇ ਪੜੋ ਲਾ ਇਲਾਹ ਇਲੱਲਾ ਓ ਮੁਹੰਮਦ ਰਸੂਲਲਾ ਇਹ ਜੀ ਨਾ ਪੜ ਲਿਆ ਅੱਲਾ ਪਾਕ ਪਰਵਰਦਿਗਾਰ ਆਲਮ ਫਰਮਾਨੀ ਯਾ ਅੱਲਾ ਕਲਮਾ ਇਹਨਾਂ ਦੇ ਨਾਲ ਰੱਖੀ ਜੇ ਜੰਨਤ ਵਿੱਚ ਫਰਿਸ਼ਤੇ ਨਾਲ ਮਰੇ ਨਾ ਵਮਨ ਤਵਫੈਤਹੁ ਮਿੰਨਾ ਫਤਵਫੂ ਵਲਲ ਇਮਾਨ ਇਹਨਾਂ ਦੇ ਟਿਕਟ ਜਾਂਦੇ ਵੀ ਜਿਹੜਾ ਜਨਤਾ ਦਾ ਟਿਕਟ ਇਮਾਨ ਵਾਲਾ ਹੋਵੇ ਜਿਹੜਾ ਫਰਿਸ਼ਤੇ ਵੇਖਣ ਤੇ ਅੱਗੇ ਨੇ ਮੇਰੇ ਨਬੀ ਆਲੇ ਨਾਲ ਇੰਜੀ ਗੱਲ ਕੂੜੇ ਨਾਥਖਾਨਾ ਹੋ ਇਹ ਮੈਂ ਕਿਹਾ ਇਹ ਮੈਂ ਤੁਹਾਨੂੰ ਨੀਤਨੀਆਂ ਦੱਸਣੀਆਂ ਨੀਤਨੀ ਹੁਣ ਪਕਾ ਲਓ ਤੇ ਮੇਰੀ ਇਹ ਗੱਲ ਸੁਣੋ ਅੱਲਾ ਪਾਕ ਕੁਰਾਨ ਪਾਕ ਵਿੱਚ ਫਰਮਾਉਂਦੇ ਨੇ ਬਿਸਮਿਲਲਾਹਿਰ ਰਹਿਮਾਨਿਰ ਰਹੀਮ ਕੁਰਾਨ ਪਾਕ ਤੋਂ ਮੈਂ ਇੱਕ ਗੱਲ ਵੀ ਨਹੀਂ ਕਰਨੀ ਇਸ ਤੋਂ ਜੇ ਮੈਂ ਹਾਫਿਜ਼ ਠੀਕ ਹੈ ਨਾ ਹਾਫਜ਼ਨ ਕਿਹੜੀ ਹੁੰਦੀ ਪਹਿਲੇ ਸਿਪਾਹੇ ਤੋਂ ਭਾਵੇਂ ਲਾਗ ਪਾਉਣ ਤੇ ਸਾਰੀ ਦੀਵਾਰ ਲੱਗੇ ਰਹਿਣ ਤੇ ਮਸਲੇ ਮੁੱਕਦੇ ਹੀ ਨਹੀਂ ਹਾਫਜ਼ਾ ਕੋਲੋਂ ਇੱਕ ਮੌਲਵੀ ਮੈਨੂੰ ਮਿਲ ਗਿਆ ਬੜਾ ਤੁਰਨਾਟ ਮੈਂ ਕਿਹਾ ਬੜਾ ਮੌਲਵੀ ਹੋ ਸਕਿਆ ਮੌਲਵੀ ਬਾਬੂ ਦੇ ਸਿਰੇ ਨਾਲ ਦੀ ਅੱਜ ਉਹਨੇ ਆਵਾਜ਼ ਕਰਨ ਲੱਗੇ ਨੂੰ ਆਇਆ ਜਿਹੜੀ ਕਰੋ ਪੰਗਾ ਲੈ ਕੇ ਦੀਦੀ ਸਰ ਅੱਲਾ ਪਾਕ ਫਰਮਾਤੇ ਨੇ ਵਕਾਲ ਰੱਬਕੁਮ ਉਦੂਨੀ ਅਸਤਜਿਬ ਲਕੁਮ ਵਕਾਲ ਆਲਮ ਲੋਕ ਬੈਠੇ ਹੋ ਤੁਸੀਂ ਸਿਆਣੇ ਤੇ ਆ ਸਾਰੇ ਲੱਖ ਵੀ ਸਾਡੇ ਬੜੇ ਆਲਮ ਨੂੰ ਮੁਹੰਮਦ ਅਲੀ ਕਹਤੇ ਮੁਹੰਮਦ ਯਾਰ ਕਹਤੇ ਸਾਰੇ ਨਿੱਕੇ ਵੱਡੇ ਸਾਰੇ ਇਹ ਸਾਰਾ ਡੇਰਾ ਮੇਰੇ ਪੀੜੀਆਂ ਦਾ ਮੁਰੀਦ ਮੇਰੇ ਮੁਰੀਦਾਂ ਮੇਰੇ ਮੇਰੇ ਬਾਬਿਆਂ ਦੇ ਮੁਰੀਦ ਅੱਲਾ ਪਾਕ ਫਰਮਾਤੇ ਨੇ ਵਕਾਲ ਰੱਬਕੁਮ ਉਦੂਨੀ ਅਸਤਜਿਬ ਲਕੁਮ ਮੇਰਾ ਮੁਹੰਮਦ ਪੱਕੀ ਗੱਲ ਲਈ ਇੰਨਾ ਕਲਮਾ ਪੜ੍ਹਨ ਵਾਲਿਆਂ ਦੱਸ ਛੱਡ ਉਦੂਨੀ ਅਸਤਜਿਬ ਲਕੁਮ ਮੇਰੇ ਕੋਲ ਤੁਸੀਂ ਜਿਹੜੀਆਂ ਵੀ ਦੁਆਈ ਮੰਗਣੀਆਂ ਮੈਂ ਤੁਹਾਡੀ ਦੁਆਈ ਕਬੂਲ ਕਰ ਲਈਆਂ ਤੁਹਾਡੀ ਜੰਨਤ ਦੀ ਗੱਲ ਛੱਡ ਇਹ ਅੱਲਾ ਪਾਕ ਆ ਫਰਮਾਉਂਦੇ ਪੈਣ ਦੁਆਈ ਮੰਗ ਕੇ ਤਾਂ ਵੇਖੋ ਮੈਂ ਤੁਹਾਡੀਆਂ ਦੁਆਵਾਂ ਕਬੂਲ ਕਰੇ ਸਰ ਮੇਰੇ ਮੁਹੰਮਦ ਪਾਕ ਨੇ ਫਰਮਾਇਆ ਮੇਰੇ ਅਸਾਬੀਓ ਮੇਰੇ ਮੁਹੰਮਦ ਪਾਕ ਦੇ ਮੁਰੀਦੋ ਮੇਰੇ ਉਮਤੀਓ ਅੱਲਾ ਪਾਕ ਅੱਗੇ ਦੁਆਈ ਕੀਤੀਆਂ ਕਰੋ ਤੁਹਾਡੀ ਦੁਆਈ ਕਬੂਲ ਹੋ ਗਈ ਸਰ ਅੱਗੋਂ ਅੱਲਾ ਪਾਕ ਫਰਮਾਇਆ ਕਿ ਆਹ ਸੁਣਨ ਵਾਲੇ ਮਸਲੇ ਆ ਜਿਹੜੇ ਤੁਹਾਥੇ ਵੀ ਕੋਈ ਨਹੀਂ ਇਹ ਨੱਲਾ ਸੀ ਨਾ ਯਸ ਤੱਕ ਮੇਰੂ ਨਾ ਅੱਲਾ ਪਾਕ ਫਰਮਾਇਆ ਪੱਕੀ ਗੱਲ ਹੈ ਜਿਹੜੇ ਉਹ 15-16 ਪਿੱਛੇ ਖੜੇ ਨੇ ਕੋਈ ਨਾ ਸਮਝ ਆ ਉਹ ਜਿਹੜੇ ਪੀਲੀ ਸਾਹਿਬ ਵੀ ਜਿਹੜੇ ਮੁਹੰਮਦ ਦੇ ਆਖੇ ਵੀ ਨਹੀਂ ਬੰਦੇ ਉਹ ਬੜੇ ਖਤਰਨਾਕ ਲੋਕ ਨੇ ਅੱਲਾ ਪੁਰਾਣ ਪਾਕ ਵਿੱਚ ਪਿਆਦਾ ਮੈਂ ਨਹੀਂ ਆਦਾ ਪਿਆ ਇਹ ਨੱਲਾ ਸੀ ਨਾ ਪੱਕੀ ਗੱਲ ਹੈ ਪਿੱਛੇ ਖੜੇ ਜਿਹੜੇ ਉਹ ਬੰਦੇ ਨੇ ਜਿਹਨਾਂ ਦੁਆ ਕਾ ਹੀ ਨਹੀਂ ਮੰਗਣੀ ਉਹ ਪਤਾ ਨਹੀਂ ਕੀ ਹੈ ਉਹਨਾਂ ਦਾ ਮਜ਼ਹਬ ਕੀ ਹੈ ਨਮਾਜ਼ਾਂ ਵੀ ਪੜ੍ਹਦੇ ਨੇ ਦਾੜੀਆਂ ਵੀ ਰਖਾਈਆਂ ਹੋਈਆਂ ਨੇ ਹੱਜਾਂ ਵੀ ਕਰਦੇ ਨੇ ਜ਼ਕਾਤਾਂ ਵੀ ਦਿੰਦੇ ਨੇ ਅਤੇ ਵੱਡੀ ਇਬਾਦਤ ਵੀ ਕਰਦੇ ਨੇ ਅੱਲਾ ਫਰਮਾਇਆ ਉਹਨਾਂ ਦੀ ਇੱਕ ਵੀ ਇਬਾਦਤ ਕਬੂਲ ਨਹੀਂ ਆਉਂਦੀ ਮੈਂ ਰੜੀ ਹਾਰ ਕਰ ਛੱਡਣਾ ਉਹਨਾਂ ਨੂੰ ਯਾਦ ਰੱਖੀ ਉਹ ਕਰਦੇ ਕੀ ਨੂੰ ਇਹ ਨੱਲਾ ਸੀ ਨਾ ਯਸ ਤੱਕ ਮੇਰੂ ਨਾ ਤਕਬਰ ਕਰਦੇ ਨੇ ਮੇਰਾ ਨਬੀ ਬੋਲ ਪਿਆ ਯਾ ਅੱਲਾ ਭੇੜੇ ਭੇੜੇ ਮਿਆਣੇ ਨੇ ਨਾ ਕੀ ਤਕਬਰ ਕਰਨਾ ਇਹਨਾਂ ਨੂੰ ਤਾਂ ਦਾਣੇ ਵੀ ਨਹੀਂ ਦਿੰਦੇ ਪਰ ਇਹ ਨਾ ਕੀ ਤਕਬਰ ਕਰਨਾ ਅੱਲਾ ਪਾਕ ਫਰਮਾਇਆ ਇਹ ਨਿਮਾਜ਼ ਪੜ੍ਹਦੇ ਨੇ ਤਾਂ ਤਕਬਰ ਕਰਦੇ ਅਸੀਂ ਬੜੇ ਨਿਵਾਸੀ ਹੈ ਨਾ ਆ ਨਿਬਾਦਤ ਇਹ ਨੱਲਾ ਸੀ ਨਾ ਪਕਾਇਓ ਇਹ ਨੱਲਾ ਸੀ ਨਾ ਯਸ ਤੱਕ ਮੇਰੂ ਨਾ ਆ ਨਿਬਾਦਤ ਇਹ ਨਿਮਾਜ਼ ਪੜ੍ਹਦੇ ਨੇ ਇਸ ਤੋਂ ਤਕਬਰ ਕਰਦੇ ਨੇ ਬਸ ਅੱਲਾ ਪਾਕ ਨੂੰ ਤੁਲੇ ਹੋਇਆ ਅੱਲਾ ਪਾਕ ਫਰਮਾਇਆ ਜੀ ਮੈਂ ਤੁਹਾਨੂੰ ਦਰ ਕੇ ਨਾ ਰੱਖਿਆ ਸੱਯਦ ਖਲੂ ਨਾ ਮੇਰੇ ਨੂੰ ਵੇਖੋ ਸੱਯਦ ਖਲੂ ਨਾ ਜਹਨਮ ਦਾਖਰੀਨ ਜਹਨਮ ਮੇਰੇ ਕੋਲ ਜੀ ਮੈਂ ਤੁਹਾਨੂੰ ਦਰ ਕੇ ਨਾ ਰੱਖਿਆ ਮੈਂ ਗੱਲ ਨਹੀਂ ਦੱਸਿਆ ਜਿਹੜੇ ਬਹੁਤ ਤੇਰੇ ਯਾਰ ਹੀ ਦੇ
سبحان اللہ کروا دب کے ایک واری جڑے محمد والے نہیں باویں سات نمازا پڑھ لین تے باویں 40 نمازا پڑھ لین باویں سارے تہجد پڑھ چلے اللہ پاک انہاں دی ایک عبادت بھی قبول نہیں کرنی یا اللہ کیوں نہیں کرنی اللہ پاک فرمایا ختم اللہ والا قلوب انہاں دے قلب بند والا سامع کان بند والا ابصار اکھاں وچ انے غشاوت اللہ پاک فرمایا انہاں دے تے میں محمد وچ ایک پردہ پا چھڈیا وال مذاب نظیم جے میں تار کے نہ رکھے تے گل ہو نا کنا اللہ تار کے رکھنا نا نا تو اللہ دکھانا نہ ہو نہ بڑے مولویاں جڑے بے حیا نے انہاں دی گل ہے لے ہن اگو سنو اگو اللہ پاک فرماتے ہیں باوی سپارے وچ میں آ گیا اللہ پاک فرماتے ہیں ان اللہ میرا محمد تے نے گل سناواں محمد کول ہی آں اللہ پاک فرمائے ان اللہ پکی گل ہے میں اللہ و ملائکہ تو فرشتہ نال لے کے سونا محمد تیرے تو درود پڑھ سبحان اللہ ایڈا بھی کوئی سونا رب ہے جڑا اپنے بندے تے درود پڑھدا جڑا آمنہ دا لال ہے عبداللہ دا چان ہے عبدالمطلب دا پوترا ہاشم خاندان ہے کوئی بڑا شان والا سونا محمد ہے جس تے اللہ پاک فرماتے ہیں میں درود پڑھدا و ملائکہ تو فرشتہ نال لے کے یصلون علی النبی میں درود پڑھدا پڑھدا کوئی نہیں قرآن مجید وچ اللہ فرمایا اللہ کوڑ ماریا کدی کوڑ مار دین ساڈے جے کمزور اللہ پاک تے سبحان ربی العظیم ہویا موڑ کو اللہ پاک فرمایا یا ای الذین آمنو او ایمان والو جان دیو ایمان والے کون کوئی نہیں تھوڑا پتہ آکو اسی آکو اسی ایمان والے آ جڑے ایتھے بیٹھے آ جڑے ایٹم بیٹھے نے ایمان والے ایمان والے او نو جن میرے محمد دی بڈی آواز تے چڑھی آ گئی نہ پڑھن نہ پڑھن داڑیاں ہونا نہ ہونا نکے ہون وڈے ہون جاتک ہون سوانی ہون جنہ میں میرے محمد نال پیار فرمایا وہ ہے یا ایھا الذین آمنو اللہ فرمایا یا بنی اسرائیل آ اسرائیل لو سور دیا سورا یا ایھا الکافرون لو کافرو حرام دیو او کھتری او سور دیا سورو او پھلانے او وابیاں تابیاں چابیاں او جیڑے بھی تسی سارے ہو جیڑے میرے محمد والے نہیں جے میں تھوں تھر کے نہ رکھیا تے مڑ گل تے ایمان والے کہڑے ہیں ایمان والے سارے ہاتھ کھڑے کرو یاد رکھو وچوں کوئی ہاتھ نہ کھڑے کرے تو نہ کیا کار لے دو دعا تو تا اور کرو تسی سارے ایمان والے سمیت میرے اسی بھی بڑے ڈھولے محمد پاک دے آتے ہیں اللہ پاک فرمایا یا ایو الذین آمنو او ایمان والو صلو میرے محمد تے درود پڑھو میرے محمد تے درود پڑھو واسلمو نالے سلام پڑھو نالے درود پڑھو نالے سلام پڑھو تینوں ایتھو پڑھو پیار نال کمال والی گل ہے ایک مولوی نکلے ہوندا مسیتی وچوں بیڑی بیڑی داڑی میں انہاں کہا درود سلام پڑھے او سگے نماز وچ ہے پڑھیا اللہم بارک تے میں کہا صلاۃ و سلام علیک یا رسول اللہ بھی پڑھ دے او سگے او بھی پڑھیا میں کہ ہن پڑھ او سگے ہن نہیں پڑھنا مولوی ہن جڑے قران دے آکھے نہیں لگدے تے مولویاں بڑے بڑے دے آکھے لگدے انہاں دا کیڑا ہے ایمان تو ہے قرآن مجید دی آکھے لگی ہے جڑے اللہ کتاب لکھی ہوئی ہن اللہ پاک پروردگار عالم فرماندے ہیں میرے بچیو کوئی نہیں صاحب ہوندا سبحان اللہ کرو داڑیاں والے کرو اور کرے نا اللہ پاک فرماندے ہیں ان اللہ میں اللہ و ملائکہ فرشتہ نال لے کے تیرے تے درود پڑھدا یا ایھا الذین آمنو او ایمان والو جن ہاتھ کھڑے کیتے نے میرے محمد تے درود بھی پڑھو تے سلام بھی پڑھو اگوں اللہ پاک نو سارا پتہ کمال والی گل نہیں قرآن کدن لکھی ہویا اودوں لکھیا ہے جدا سن سنبھالے ہی کوئی محمد کول آن قرآن بندا رہیا محمد مسجد وچ گئے تے قرآن اوتھے محمد پہاڑ تے چڑھن تے قرآن اوتھے محمد غار سور وچ آئے تے قرآن اوتھے محمد جدی جدی گئے 23 سالا زندگی وچ قرآن پیچھے پیچھے رہیا میرا محمد پاک پڑھدا رہیا اللہ بڑھیندا رہیا قرآن وچ ہوں اللہ پاک پروردگار عالم فرمایا پتہ نہیں کدن اللہ فرمایا درود میں بھی پڑھتا ہوں ایمان والے بھی درود بھی پڑھتے ہیں تو سلام بھی پڑھتے ہیں میرا محمد تے نے گل دسا او جڑے پیچھے کھڑو کے نہیں نہ بابی جی او کوئی نہیں پڑھ دے کوئی نہیں سمجھے ہوں یہ قرآن مجید ہے نہیں میں کتاب کتنے اور جو لگی ہے کٹھی کتاب ہے اللہ پاک فرماتے ہیں ان اللہ زینا میرا محمد پکی گل لئی او جڑے بندے پیچھے کھڑوتے ہیں جڑے درود سلام تو مڑے ہو اے ہوندے ہیں بڑے ہو کوئی نہ او جنازے وچوں لاس وئی دے درود نہیں پڑھ دے موت آ وئی دی نے درود نہیں پڑھ دے
ਉਸ ਦਿਨ ਸਾਨੂੰ ਮੌਲਵੀਆਂ ਉੜੇ ਹੋਏ ਆ। ਅੱਲਾ ਪਾਕ ਫਰਮਾਤੇ ਜਿਨ੍ਹਾਂ ਨੇ ਮੌਲਵੀਆਂ ਉੜੇ ਹੋਏ ਆ ਕੁਰਾਨ ਦੇ ਆਖੇ ਨਹੀਂ ਲੱਗਦੇ। ਇਹ ਨੱਲਾ ਸੀ ਨਾ ਯੋਜੂ ਨੱਲਾ ਵਾ ਰਸੂਲ। ਅੱਲਾ ਫਰਮਾਤਾ ਉਹ ਬਹਿੰਦੇ ਔਖਿਆਂ ਕਰਦੇ ਨੇ, ਯੋਜੂ ਹੁੰਦਾ ਸੀ ਤਕਲੀਫ ਦੇਣੀ, ਅੱਲਾ ਤਕਲੀਫ ਆ ਸਕਦੀ ਸਿਰ ਨਾਲ ਨਹੀਂ ਆ ਸਕਦੀ। ਖੁਦਾ ਦੀ ਕਸਮ ਅੱਲਾ ਪਾਕ ਆ ਫਰਮਾਤੇ ਮੇਰੇ ਮੁਹੰਮਦ ਦਰੂਦ ਪੜੋ ਮੈਂ ਔਖਾ ਹੁੰਦਾ ਕੌਣ ਆ ਤਾਂ ਅੱਲਾ ਪਾਕ ਆ ਪਿਆ ਤਾਂ ਅੱਲਾ ਕੂੜ ਮਾਰਿਆ ਵੀ ਕਦੇ ਨਹੀਂ। ਇਹ ਨੱਲਾ ਸੀ ਨਾ ਯੋਜੂ ਨੱਲਾ ਵਾ ਰਸੂਲ ਲਾਨਾ ਉਮੱਲਾ ਫਿਦੁਨੀਆ ਵਲਾਖਰਾ। ਅੱਲਾ ਫਰਮਾਦਾ ਉਹਨਾਂ ਤੇ ਇਸ ਜਾਨ ਦੀ ਲਾਨਤ ਫਿਦੁਨੀਆ ਦੁਨੀਆ ਵਿੱਚ ਵਲਾਖਰਾ ਤੇ ਆਖਰਤ ਵਿੱਚ ਵੀ ਲਾਨਤ। ਸੁਭਾਨ ਅੱਲਾ ਕਰੋ ਮੌਲਵੀ ਹੋ। ਇਹ ਨੱਲਾ ਸੀ ਨਾ ਯੋਜੂ ਨੱਲਾ ਅੱਲਾ ਨੂੰ ਕਿਹਾ ਕਰਦੇ ਨੇ ਵਾ ਰਸੂਲ ਮੇਰੇ ਰਸੂਲ ਉਹ ਕਿਹਾ ਕਰਦੇ ਨੇ ਉਹਨਾਂ ਤੇ ਲਾਨਾ ਉਮੱਲਾ ਫਿਦੁਨੀਆ ਵਲਾਖਰਾ ਉਹਨਾਂ ਤੇ ਇਸ ਜਾਨ ਦੀ ਲਾਨਤ ਮੇਰੇ ਕੋਲ ਵਾ ਅੱਧਾ ਲਾਉ ਅਜ਼ਾਬ ਮੁਈਨਾ ਸੁਣਦੇ ਪਏ ਵਾ ਅੱਧਾ ਲਾਉ ਅਜ਼ਾਬ ਮੁਈਨਾ ਦੋਜ਼ਖ ਮੇਰੇ ਕੋਲ ਮੈਂ ਧਾਰ ਕਰ ਰੱਖਿਆ ਮੇਰੀ ਗੱਲ ਸੁਣੋ। ਆ ਜਿਹੜਾ ਅਸੀਂ ਅੱਜ ਪੜ੍ਹਦੇ ਹਾਂ ਇਹ ਮੁਹੰਮਦ ਅਸਲਮ ਮੁਹੰਮਦ ਅਲੀ ਦਾ ਮੈਨ ਬੜਾ ਪਿਆਰਾ ਸੋਹਣਾ ਜਿਹਾ ਬੰਦਾ ਅੱਲਾ ਪਾਕ ਉਹਨੂੰ ਲੈ ਲਿਆ। ਹੁਣ ਮੈਂ ਜਿਹੜੀ ਤੋਰੀ ਉੱਤੇ ਸਵਾਬ ਪਾਸੇ ਅਸਰ ਸਾਰਾ ਕੀਤਾ ਅੱਲਾ ਪਾਕ ਪਰਵਰਦੀਗਾਰ ਆਲਮ ਫਰਮਾਇਆ ਪੱਕੀ ਦੀ ਪੱਕੀ ਗੱਲ ਹੈ ਈਮਾਨ ਵਾਲਿਆਂ ਜੰਨਤ ਵਿੱਚ ਵਗ ਬਣਾ ਤੇ ਬੇਈਮਾਨਾਂ ਦੋਜ਼ਖ ਵਿੱਚ ਵਗ ਬਣਾ। ਇਹਨੇ ਜਿੰਨਾ ਪਾਕਾਂ ਨਾਲ ਪਿਆਰ ਕਰ ਲਿਆ ਉਹ ਪਾਸ ਹੋ ਗਿਆ, ਜਿੰਨਾ ਪਾਕਾਂ ਨਾਲ ਪਿਆਰ ਨਾ ਕੀਤਾ ਉਹਨਾਂ ਦੀ ਰੜੀ ਫਿਸ ਗਣੀ ਵਿੱਚ। ਅੱਲਾ ਪਾਕ ਫਰਮਾਇਆ ਤੁਹਾਡੀ ਇੱਕ ਇਬਾਦਤ ਵੀ ਮੈਂ ਨਹੀਂ ਕਬੂਲ ਕਰਨੀ। ਇੱਕ ਆਈ ਯਜ਼ੀਦ ਦੀ ਦਾਦੀ, ਯਜ਼ੀਦ ਦੀ ਦਾਦੀ, ਯਜ਼ੀਦ ਨੂੰ ਜਾਣਦੇ ਹੋ? ਜਾਣਦੇ ਹੋ ਯਜ਼ੀਦ ਜਿਸ ਇਮਾਮ ਪਾਕ ਨੂੰ ਸ਼ਹੀਦ ਕੀਤਾ, ਯਜ਼ੀਦ ਲਾਂਤੀ। ਉਹ ਜਿਹੜਾ ਯਜ਼ੀਦ ਹੈ ਨਾ ਉਹਦੀ ਦਾਦੀ ਦਾ ਨਾਂ ਹਿੰਦਾ। ਉਹ ਵੱਟਾ ਚਾਈ ਰੱਖਦੀ ਆਈ, ਬਾ ਵੱਟਾ ਮੇਰੇ ਕੋਲ ਜਿੱਥੇ ਮੁਹੰਮਦ ਜਲ ਗਿਆ ਉਹ ਤਾਂ ਸਿਰ ਪਾ ਚੱਲਦਾ। ਐਡੀ ਬੜੀ ਭੈੜੀ ਆਈ, ਇਮਾਨ ਕਬੂਲ ਵੀ ਕਰਨ ਲੱਗੀ ਤੇ ਭੁਗਦੀ ਰਹੀ। ਉਹ ਮੁਹੰਮਦ ਪਾਕ ਫਤਿਹ ਕਰ ਲਿਆ ਨਾ ਮੱਕਾ ਸ਼ਹੀਦ, ਉਹਨੇ ਕੋਨਾ ਕਲਮਾ ਪਾੜ, ਜਿਹੜਾ ਮੁਹੰਮਦ ਪਾਕ ਹੈਗੇ ਨਾ ਉਹ ਤਾਂ ਅੱਗੇ ਵੀ ਕਰਦੀ ਆ। ਉਸ ਵੱਟਾ ਫਾਦ ਲਿਆ ਤੇ ਗਲੀ ਗਲੀ ਟੁੱਟਦੀ ਵੇਦੀ ਆਈ। ਇੱਕੀ ਬੰਦੇ ਤੋਂ ਪੁੱਛੋ ਤੂੰ ਮੁਹੰਮਦ ਕਿਹਦੇ ਗਏ, ਉਹਨਾਂ ਕਹੇ ਜੇ ਮੱਕੇ ਅੱਲਾ ਗਏ। ਉਹ ਵੱਟਾ ਐਡਾ ਕੋਲ ਚਾਇਆ ਉਹ ਉੱਥੇ ਅੱਪੜ ਗਈ। ਹੁਣ ਕੋ ਪਤਾ ਕੀ ਨਸ਼ਾ ਬਣਿਆ ਪਿਆ, ਅਸੀਂ ਮੇਰਾ ਮੁਹੰਮਦ ਪਾਕ ਬੈਠੇ ਤੇ ਸ਼ਾਨ ਰਸਾਲਤ ਵਾਲਾ ਸਿਰ ਇਤਨਾ ਉੱਚਾ ਹਜ਼ਾਰ ਕਿਸੇ। ਅਬੂ ਬਕਰ ਸਦੀਕ ਪਿੱਛੇ ਬੈਠੇ, ਅਬੂ ਬਕਰ ਸਦੀਕ ਪਿੱਛੇ ਬਹਿ ਕੇ ਪੱਖਾ ਚੱਲਦਾ ਪੈਣ ਉੱਤੇ ਗਰਮੀ ਹੁੰਦੀ। ਅੱਲਾ ਤੁਹਾਨੂੰ ਨੱਜਾ ਕਰਾਵੇ ਉਹ ਤੱਤਾ ਜਿਹਾ ਸ਼ਾਰ ਹੈ ਸਾਰਾ। ਉਹ ਪਿੱਛਾ ਬੈਠੀ ਹੁਣ ਉਹ ਅੱਪੜ ਗਈ ਹਿੰਦੀ ਆ ਉੱਥੇ। ਉਹ ਸਕਿਆ ਵੀ ਅਬੂ ਬਕਰ ਬੈਠਾ, ਉਹ ਸਕਿਆ ਬੈਠਾ ਮੁਹੰਮਦ ਕਿਹਦੀ ਹੈ, ਮੁਹੰਮਦ ਅੱਗੇ ਬੈਠੇ ਅਬੂ ਬਕਰ ਪਿੱਛੇ ਬਹਿ ਕੇ ਪੱਕਾ ਚੱਲਦਾ ਪਿਆ ਤੇ ਪੁੱਛਦੀ ਪਈ ਉਹਦੇ ਕੋਲ ਮੁਹੰਮਦ ਕਿਹਦੇ ਨੇ। ਉਹ ਸਕਿਆ ਤਾਂ ਤੈਨੂੰ ਕੋਈ ਨਹੀਂ ਦਿਸਦੇ, ਉਹ ਸਕਿਆ ਮੈਂ ਦਿਸਦੇ ਉਹਦੇ ਤਾਂ ਵੱਟਾ ਮਾਰ ਕੇ ਤਾਂ ਮੈਂ ਸਿਰ ਪਾੜ ਚੱਲਦਾ, ਮੈਂ ਮੁਹੰਮਦ ਕੋਈ ਨਹੀਂ ਦਿਸਦਾ ਪਿਆ। ਉਹ ਜੱਟ ਬਹੁਤ ਬਾਗ ਕੇ ਬਾਗ ਗਈ ਮੇਰੇ ਨਬੀ ਤੋਂ ਪੁੱਛਿਆ ਆਪ ਤੇ ਗੁਲਾਮ ਅਬੂ ਬਕਰ ਸਦੀਕ ਯਾ ਰਸੂਲ ਸੁਣ ਕੋਈ ਨਹੀਂ ਦਿੱਠਾ। ਉਹਨਾਂ ਕਿਹਾ ਕੁਰਾਨ ਦੀ ਐਤ ਕਾਇ ਨੂੰ ਪੜੀ, ਖਤਮ ਅੱਲਾ ਵਾਲਾ ਕੁਲੂਬੇ ਦਿਲ ਬੰਦ ਅਬ ਸਵਾਰੇ ਅੱਖੀ ਬੰਦ ਵਾਲਾ ਸਾਮੇ ਮਕਾਨ ਬੰਦ ਰਿਸ਼ਾਵਤ ਇਹਨਾਂ ਦੇ ਤੇ ਮੇਰੇ ਵਿੱਚ ਅੱਲਾ ਪਾ ਕੇ ਪਰਦਾ ਕਿਤੇ ਵਾਈ ਕਰੇ। ਇਹ ਪੈੜੇ ਮੈਨੂੰ ਵੇਖ ਹੀ ਨਹੀਂ ਸਕਦੇ, ਇਹ ਪੈੜੇ ਮੈਨੂੰ ਵੇਖ ਹੀ ਨਹੀਂ ਸਕਦੇ। ਰਿਸ਼ਾਵਤ ਪਰਦਾ ਵਾਲਾ ਮਜ਼ਾਬ ਨਜ਼ੀਮ ਇਸ ਵਕਤ ਅੱਲਾ ਇਹਨਾਂ ਨਜ਼ਾਬ ਵਿੱਚ ਛੱਡ ਕੇ ਮੇਰਾ ਹੁਸੈਨ ਬਾਗੇ ਨਬੂਵਤ ਕਾ ਫੂਲ ਹੈ, ਹੈਦਰ ਕੀ ਉਸ ਮੇ ਜਾਨ ਹੈ ਖੂਨੇ ਬਤੂਲ ਹੈ, ਮੇਰਾ ਹੁਸੈਨ ਬਾਗੇ ਨਬੂਵਤ ਕਾ ਫੂਲ ਹੈ। ਕਿਤਨੀ ਅਜ਼ੀਮ ਜ਼ਾਤ ਹੈ ਆਕਾ ਹੁਸੈਨ ਕੀ, ਜਿਸ ਕੇ ਲੀਏ ਰਸੂਲ ਕੇ ਸਜਦੋਂ ਮੇ ਤੂਲ ਹੈ, ਮੇਰਾ ਹੁਸੈਨ ਬਾਗੇ ਨਬੂਵਤ ਕਾ ਫੂਲ ਹੈ। ਦੁਨੀਆ ਮੇ ਔਰ ਕੌਣ ਹੈ ਸ਼ਬੀਰ ਕੇ ਸਿਵਾ, ਐਸਾ ਸਵਾਰ ਜਿਸ ਕੀ ਸਵਾਰੀ ਰਸੂਲ ਹੈ। ਗੁਜ਼ਰਾ ਜਾਂ ਜਾਂ ਸੇ ਨਵਾਸਾ ਰਸੂਲ ਕਾ, ਅਬ ਤੱਕ ਵਾ ਖੁਦਾ ਕੇ ਕਰਮ ਕਾ ਨਜ਼ੂਲ ਹੈ, ਮੇਰਾ ਹੁਸੈਨ ਬਾਗੇ ਨਬੂਵਤ ਕਾ ਫੂਲ ਹੈ। ਜਿਸ ਕੇ ਲੀਏ ਯਜ਼ੀਦ ਨੇ ਇਤਨਾ ਸਿਤਮ ਕੀਆ,
وہ تخت تو حسین کے قدموں کی دھول ہے، میرا حسین باغ نبوت کا پھول ہے، اللہ پاک گھرانے بنائے، یہ پاک گھرانے نال پیار کر لے ہوئے تو توانے کہ میں دیکھی جی گل سنینا وہ سن لو تو مڑ تسی پاس ہو گئی مڑ دعا مجھے لیا لون شون کو لیا کدے گئے وہ گلاب لون تو کھنڈ لیا ہوں میری گل سن لو نکی جی کئی اور شہ بھی ہے پی ہوئی فروٹ شروٹ بھی کوئی وہ ہر شہ لیا مڑ ٹکر بھی مڑ تل چول چول بھی کھڑ لے ہوں اللہ پاک پروردگار عالم نے فرمان جاری کیتا ہے کہ کیتا ہے علامہ اقبال نے کہ ٹرکاں تے تصویراں بنی ہوئی ہوئی ہیں ایدو ویکھو ہے اساں سارے ویکھو علامہ اقبال دے سی ایں جانو جویں اپنے پیو دے جانو علامہ اقبال دی ایتھے مچھاں نوں وٹ چڑے وائی کر کے ایں جی گل ہے کوڑے داڑھی چٹ تے مٹھا مچھا مچھا رکھی ہوئی ہے داڑھی داڑھی چٹ اون او تا نا ہے علامہ اقبال محمد اقبال ساری آیاتی شعر پڑھیں اللہ پاک پروردگار عالم او تا گھر بنایا شاہی مسجد دے سامنے ایڈا وڈا روزہ ایڈا پیر کیتے دے سال پیرن دو بندے سلام کر مانتے دی تیڑ وینیا مریدا سلام کیتے اوتے 100 فوجی کھڑتو آ ایں سلوٹ مار کے انہاں نے کہہ کھلا رہیا پیپل پارٹی نا مسلم لیگ نا کسے بادشاہ انہاں نہیں کھلا رہیا انہاں اللہ پاک کھلا رہے ہو تنخواہ دینی حکومت ٹکر دینا حکومت سال پورا سلام کرنا نے بابے نے بابے کو پوچھیا بابا جی ایڈی رونق تھوڑی کیویں اللہ تے اللہ دے رسول تو پوچھیا اللہ پاک پروردگار عالم قرآن مجید میں فرمایا اس بابے میرے محمد دے ڈھولے آکھ پے اس میرے محمد دے گون آکھ پے اس فاطمہ دے گون آکھ پے اس حسن حسین نو ہوا تے چڑھی رکھیا گھرانے قیامت تک جتنے تک سارا پاکستان ہے تے قیامت والی شو شو نہیں ہوندی او سنے علامہ اقبال نو سلام کرن علامہ اقبال دی آئی کہ دہاڑی اسے ار علاوہ دسو کوئی دہاڑی نہ پوچھن بڑھ چڑھے اللہ پاک فرمایا میں ایمان والے دیا نہ دہاڑیاں ویتا نہ میں انہاں دا کوئی ویتا میں جڑا میرے محمد محمد دی آل نال پیار کرے باویں دہاڑی ہوس باویں کئی روز میں اودی گڈی آواز تے چڑھ سکاں جڑی آ تھوڑی وی سارے دی چڑی رانی آ جڑے دہڑی منہ لاک شاک بیٹھے ہو نا سارے یہ محمد تے محمد دی آل نال پیار ہوئے ہو اللہ دے حکم نال پاڑے ہی ملے گئے اعوذ باللہ من الشیطان الرجیم بسم اللہ الرحمن الرحیم اللہ صلی اللہ علیہ وسلم محمد بسم اللہ الرحمن الرحیم اللهم صل على سيدنا محمد وعلى ال سيدنا محمد وعلى ال صلى الله اللهم صل على سيدنا محمد صاحب التاج والمراج والبراق والمدافع البلاء والوباء والكات والمرض والمشفى مكتوب المرفوع المجهول المنقوش في الله والكلم سيد الارب والعجم جسم مقدس ومؤطر ومطهر ومنور في البيت بلن شمس الدعاء بدر الدجا صدر العلا نور الدقاء في الفرامج بايز ولم جميل الشيام شفيع الامم صاحب الجود والكرم الله واسمه وجبريل خادمه والبراق مرکب والمراج سفر وسدرۃ المنتہی مقام وقاوک حسین مطلوب والمطلوب مقصود والمقصود موجود سید المرسلین خاتم النبیین شفیع المذنبین انیس الغریبین رحمت للعالمین راحت العاشقین مراد المشتاقین شمس العارفین سراج السالکین مصباح المقربین محب الفقراء والغرباء والمساکین سید الثقلین نبی الحرمین امام القبلتین وسیلتنا فی الدارین صاحب کعبہ حسین محبوب رب المشرقین والمغربین جد الحسن والحسین مولانا مولا ثقلین بالقاسم محمد ابن عبداللہ نور من نور اللہ یا ایوہ المشتاقون بنور جمالی صلی اللہ علیہ وسلم تسلیمہ الحمدللہ البرالین علمانی جمالی عبدی جگر عبدالی جنگر اندر صلی اللہ علیہ وسلم
صراط الذين انعمت عليهم غير المغضوب عليهم ولا الضالين آمين قل الله تعالى صمد جل جلاله جل جلاله جل جلاله كل بنات اللهم صل على سيدنا محمد وعلى ال سيدنا محمد وبارك وسلم صلى الله عليه الصلاه والسلام سارے پڑھو الصلاه والسلام عليك يا رسول الله وسلم عليك يا حبيب الله ان الله وملائكته يصلون على النبي یا ایو الذین آمنو او ایمان والو میرے محمد تو درود پڑھو اللہم صلی اللہ علیہ سیدنا محمد پڑھو اللہم صلی اللہ علیہ سیدنا محمد والا علیہ سیدنا محمد بارے وسلم صلی اللہ علیہ الصلاة والسلام علیکہ یا رسول اللہ وسلم علیکہ یا حبیب اللہ آئے میرے کوڑا محمد صلی اللہ علیہ وسلم روبات لے کے اندھے نے قرآن مجید اتنی باری 227 3000 باری درود شریف کریمہ 2500 باری تے غور ذکر 6000 باری 320 باری سورت ملک تے ساری سورتاں لکھی ہیں سورت 150-160 باری سورت ملک تے سورت یاسین 1500 باری درود پاک 6300 باری این یاری آیت کریمہ ساری لکھی ہیں ذکر رسول ذکر خدا لکھی ہوا پہلا کلمہ 19000 باری تے آئے اور بھی سورتاں ڈھیر ساری لکھی ہیں سورت فاتحہ بھی 1300 باری دوجا کلمہ 400 باری تے سارے دوز ملا شڑا کے 6200 باری اے ملک اگوا تو بات بانتے رہے جیڑے جیڑے بیویاں پڑھ دیا رہی ہیں وہ نہ دیتی رکھے نے نہ قبول کر رہے ہیں یا سفار 300-3000 یا اللہ پاک یا سارا اے پڑھے ہوا اے دا سواب جیڑیاں شہیاں یا پیاں اے دا سواب جیڑیاں ڈیگا وے چوڑ پہنو نہ دا سواب جیڑیاں لکنیاں شنیاں لکا چاڑیوں انہوں نے ساریاں دا سواب یا اللہ اپنی بارگاہ میں قبول کر ہاتھ کھڑے کرو سارے بسم اللہ الرحمن الرحیم یا اللہ پاک یہ کوئی میں پڑھیا او دا ثواب یہ کوئی میرے آئیں نہ بچیا ذکر رسول کی کا او دا ثواب تے یہ کوئی جسی سارے سبحان اللہ کر کر رہے ہیں ایمان والے او دا ثواب سارے ثواب ہے ٹکڑ پانی تائیں پاک کلام تے پاک دعام تائیں ہر شے جڑی ہے دا ثواب اپنی بارگاہ وچ قبول فرما نبی مکرم صلی اللہ علیہ وآلہ وسلم دے وقت سن پھلاں دی ٹوکری وچ پا کے ساڈے اے جڑے ثواب نو اپنا سونے نبی پاک صلی اللہ علیہ وآلہ وسلم نو جویں آ چوڑی کر کے او دے وچ پھلاں دی ٹوکری بنا کے ساڈے سلام وچ گت کے رسول پاک یا اللہ سونا نبی پاک صلی اللہ علیہ وسلم ساڈے سلام قبول کر لین تے سائیں دی بخشے جا یا اللہ دا تمام ولی غوث کتب سونے نبی پاک صلی اللہ علیہ وسلم دی زلفاں دا صدقہ یا اللہ پاک ولی غوث کتب عبدال پیر فقیر نیک لوگ میرے مرشد تھوڑے مرشد یا اللہ پاک پیر حیدر شاہ صاحب دی باڑی چک میں آنے ادھر رحمتہ نہ دو پیر صاحب پیر گوڑا شریف پیر سیال پیر باو سلطان پیر داتا علی اجمیری پیر جتنے پیر صاحب تے نام نہیں ہوندے سارے پیراں دے پیر تے کل پیراں دے پیراں نوں وی ثواب اپنا یا اللہ سان گنہگار جڑے اسی نمازی کوئی نہیں سی انجے پیڑ با بھی وضو کرنے دی اٹکل بھی کائی نہیں لیکن تیرے سونے محمد نال پیار ہے یا اللہ سان سارے جنت وچ لے جاواں اللہ دی قسم یا اللہ جنت وچ سان بالکل لے جاواں اسی تیرے محمد دے عاشق ہاں اسی تیرے محمد دے غلام ہاں اسی تیرے محمد دے نوکر بلال دے بھی غلام ہاں یا اللہ پاک سان سادیاں ساریاں نوں سادا سچا تے سچا مسلمان بنا اللہ پاک سائیں تو ہی رحمت فضل فرماونے والا یا اللہ پاک اس پڑھے تے ثواب محمد اسلم علی محمد علی تے روح نوں ثواب پہنچا یا اللہ او دی بچی نوں بختاں والیا کریں او دی بیوی نوں بختاں والیا کریں یا اللہ پاک کیڈا سونا چھورا او اللہ پاک یا اللہ پیارا کر لئی اپنے کولوں یا اللہ برکتاں نازل فرمائیں یا اللہ پاک برکتاں نازل فرمائیں محمد اسلم جنت الفردوس وچ جگہ عطا فرمائیں کتنے گھر والے چنگے نا چھوڑ جڑے بیٹھے نو جنہاں مینوں اڑار کر کے منتاں نال اتھوں لے آندے یا اللہ پاک انہاں دی نیکی بھی قبول فرمائیں تے یا اللہ محمد اسلم دے مائی باپ بہنا بھرا سارے تے رحمتاں فرمائیں پہلے محمد یار کے وی تے وی رحمتاں فرمائیں تے پہلے دوجی اللہ میرے مرید تے وی رحمتاں نازل فرمائیں ککوراں دے پیو تے یا اللہ سب میرے مریداں تے رحمتاں نازل فرمائیں سلام القول میرے بری سلام ایک بار آمین کرے ادب کہ اللہم انی اسالوں کا ایمان مستقیم و فضل دائم و نظر رحمت و عقل کامل و علم نافع و قلب منور و توفیق احسان و صبر جمیل و عظیم والسان ذاکر و بدر صابر و رزق واسع و مساج مشکور مغفور عمل مقبول دعا مستجاب ولک اللہ نصیب و جنت فدا یا اللہ پاک کیڑی دعائیں ساتھ غریباں تے کیڑی ہونیاں یا اللہ ساڈیاں نیتاں ویکھ لوی اسی بڑے تیرے محمد نال پیار کرنے آ تو ساڈے نال پیار کری ساتھ فضل فرمائی یو ہبونم کوبلا الذین وشدوا بالله جڑا اللہ تیرے رسول نال پیار کر لوے تو تک کیوں نہ رکھنا پیار
ਸਾਰੇ ਮਸਕੀਨਾਂ ਜੰਨਤ ਜ਼ਰੂਰ ਲੈ ਜਾਵੇ। ਵਾਖਿਰ ਦਾਵਾ।